आप वापस पहुंच चुके हैं सराय रोहिला रेलवे स्टेशन प्लेटफॉर्म नंबर 4 पर। जी अपनी ट्रेन जानी है राज हम सफर। सत श्री अकाल जी सारा नू, स्वागत है थोड़ा अपने यूट्यूब चैनल सी एस टी लो ब्लॉग दे विच। काफ़ी दिन हो गए सीगे अपने चैनल पर कोई ब्लॉग्स नहीं आ रहे सीगे, कुछ निजी कारण करके रुझेवे सी जिस कारण आप ब्लॉग्स अपलोड नहीं कर सके, पर हुण अज आप एक नवे सफर पर चलेंगे राजस्थान दे विच। ट्रेन नू उड़ीक करते करते वाहवा टाइम हो गया, लगभग 4-4.5 घंटे हो गए नेगे, तो 4:30-4:45 के करीबन टाइम सीगा गड्डी का, जबकि हुण 9 बजे आ लेने सवेर के। जिहड़ा अपना सफर रहने वाला हैगा यह होगा राजस्थान की, ये सीरीज़ होनी है अपनी ब्लॉग दे विच। ते आपां तुहानू राजस्थान के कुछ इलाकों का सफर करावांगे, तो एक राजस्थान के तुहानू एक मैरिज भी दिखावांगे कि राजस्थान के किदां दे जिहड़े मैरिज होंदे नेगे, मैरिज के प्रोग्राम होंदे नेगे वो दिखावांगे आपां तुहानू। जिहड़ा सफर होने वाला अपना इतों न्यू दिल्ली का होना है, न्यू दिल्ली तो फिर आप जावे भीलवाड़ा उदयपुर के करीब। 1 घंटे तो मैं इतने इंतजार कर रहा है, तो उस तो पहला 4 घंटे हो गए हैं, तो 2-3 ट्रेन आ गई ने चलिया गई है। लगता अज दिन वधिया नहीं है, उम्मीद करते हैं जी ट्रेन है जल्दी आ जाऊगी, तो जो मैंने जी अगे नैक्सट ट्रेन है वो कोई प्रॉब्लम ना आए। अगे अपनी ट्रेन है जी 4:30 बजे जानी हैगी, उम्मीद करदा भी 1/2 घंटे भी ट्रेन आ जाए तो मैं टाइम नाल उत्थे दिल्ली पहुँचूंगा, तो ही मैंने अगर कनैक्टेड जी ट्रेन हैगी अगले सफर वास्ते मिलेगी। पूरा स्टेशन जिहड़ा बिल्कुल खाली हो चुका है, 2 ट्रेन आ गई तो चलिया गई, कोई भी नहीं है सिर्फ इतने मेरे अलावा। मैं लगता कल्ला मैं ही यात्री होऊंगा जिहड़ा इतों चढ़ूंगा। आखिरकार पिछले 4-5 घंटे का इंतजार करने बाद जी ट्रेन हैगी स्टेशन पर पहुँच चुकी है, तो हुण आपां चढ़दे हां अपने डब्बे दे विच, ते अगली वीडियो तुहानू दसदे हां। आखिरकार ट्रेन पुजी गई, तो हुण आपां चढ़दे हां अपने डब्बे दे विच। अपना डब्बा नंबर 5 है। लो जी चढ़ते हैं फिर आप। हुण आपां रोहतक रेलवे स्टेशन पहुँच चुके सीगे, ट्रेन जिहड़ी अपने मिथे टाइम तो लगभग 5 घंटे की देरी नाल चल रही हैगी। हुण आपां 1 घंटे के अंदर अंदर दिल्ली पहुँच जाँगे, तो उत्थों अपनी नैक्सट ट्रेन हैगी तो वह लैने। हाँ जी बस लगभग आप पहुँच चुके हैं दिल्ली सराय रोहिला रेलवे स्टेशन से, जितों की अपनी नैक्सट ट्रेन चलनी हैगी। हुण तक के सफर के आप एक चीज़ देखी है भी जिहड़ा 3rd क्लास है ये जिहड़ियां सीटां होंदियां ने 1, 2, 3 आ देख सकते जी आई सीट की गल करता मैं थोड़ा जी उपरले पास सीट होंगी हैगी, काफ़ी अनकंफर्टेबल है ये, बंदे नूं बैठना तो सोना बहुत ही मुश्किल आता है, तो रेलवे ने वाल थोड़ा बहुत ध्यान देना चाहिए है। हुण कुछ यात्री ने जोड़े इतने उतरे ने गे, तो वो करके जी आ सीट हैगी साइड लोअर कहें इनू, ये आप ली हैगी कि थोड़ा जहा रिलैक्स हो सके, क्योंकि मेरी हाइट काफ़ी ज़्यादा होने करके मैं उत्थे काफ़ी तकलीफ हुई हैगी बैठन से, मतलब जी अपर सी ना अपर क्लास ही जी उ बैठन से काफ़ी मुश्किल आई है, तो हूँ थोड़ा इतने रिलैक्स हो जाएंगे आप साइड पर बैठ के। जिहड़ी नैक्सट ट्रेन है खुशखबरी यह है भी वो जी मेरी सीट हैगी साइड लोअर हैगी, यह फायदा हो जू मैनू, अब नहीं तो जे कि ओवरली सीट मिल जाती तो बहुत मुश्किल होता, उत्ते बैठना बहुत औखा यार, जिहदी हाइट लंबी होवे वास्ते उपर बैठना बहुत ज़्यादा औखा होंगे है। आप लगभग हुण पहुँचने वाले हैं दिल्ली सराय रोहिला स्टेशन पर, ट्रेन के 5-6 घंटे काफ़ी लेट होने करके हुण आपां नूं जिहड़ा उरे स्टे सीगा थोड़ा घट पऊगा, लगभग 2 घंटे आप दिल्ली सराय रोहिला स्टेशन पर रुकांगे। इत्थे मेरा एक मित्र भी आ रहा है, उन्होंने आप मिलते हैं कुछ खाने पीने है, क्योंकि सवेर का मैं कुछ खादा भी नहीं है, घरों ही बस चाह पी के चलिया सी। आखिरकार 9 घंटे के सफ़र तो बाद आप पहुँच चुके हैं दिल्ली, बड़ा खजर खबार होए आप ऐतकी जी ट्रेन के आए जी कि तुम पिछे देख सकते हो, बहुत लेट हो गई लगभग 5 घंटे तो पिछु ही लेट रही है, फिर राह दे विच भी काफ़ी खड़ती रही हैगी, तो काफ़ी सुखावां सफ़र तो रहा नहीं गा, काफ़ी मुश्किल भरिया सफ़र सीगा, कोई सीट भी अपन उपर मिल गई तो वो करके अपन होर भी काफ़ी दिक्कत आई ने, मेरी हाइट काफ़ी लंबी होने करके मैनू थोड़ा जहा तकलीफ हुई, पर हुण देखते हैं अगे अपनी 4:30 बजे जी इतों ट्रेन जानी हैगी,
ਉਹਦੀ ਜਿਹੜੀ ਆਪਾਂ ਸਾਈਡ ਲੋਅਰ ਸੀਟ ਹੈ ਆਪਣੇ ਕੋਲ ਆਈ ਥਿੰਕ ਕੰਫਰਟੇਬਲ ਹੋਊਗੀ, ਅਤੇ ਬਾਕੀ ਦੇਖਾਂਗੇ ਵੀ ਟ੍ਰੇਨ ਦਾ ਸਫ਼ਰ ਹੈ ਜਿਹੜਾ ਕਿੱਦਾਂ ਦਾ ਰਹਿੰਦਾ ਹੈਗਾ। ਆਪਾਂ ਹੁਣ ਦਿੱਲੀ ਦੇ ਸਰਾਏ ਰੋਹਿਲਾ ਸਟੇਸ਼ਨ 'ਤੇ ਖੜੇ ਹਾਂਗੇ, ਇੱਥੋਂ ਜਿਹੜੀ ਆਪਣੀ ਨੈਕਸਟ ਟ੍ਰੇਨ ਹੈ 4:30 ਵਜੇ ਚੱਲੂਗੀ, ਅਤੇ ਹੁਣ ਆਪਣਾ ਇੱਕ ਮਿੱਤਰ ਆ ਰਿਹਾ, ਆਪਾਂ ਉਹਦੇ ਨਾਲ ਮਿਲਦੇ ਹਾਂਗੇ, ਕੁਛ ਖਾਂਦੇ ਪੀਂਦੇ ਹਾਂਗੇ ਅਤੇ ਤੁਹਾਨੂੰ ਵੀ ਮਿਲਾਉਣੇ ਹੈਗੇ। ਦੇਖੋ ਆਪਣਾ ਯਾਰ ਅਕਸ਼ੇ, ਮਿਲੋ ਬਾਈ ਨੂੰ। ਹੈਲੋ, ਪਹੁੰਚ ਚੁੱਕਿਆ ਮੈਂ, ਤੁਹਾਨੂੰ ਕਿਹਾ ਸੀ ਵੀ ਆਖਿਰਕਾਰ ਅਕਸ਼ੇ ਨੂੰ ਤੁਹਾਨੂੰ ਮਿਲਾਵਾਂਗੇ। ਦੇਖੋ ਕਿੰਨਾ ਸਮਾਰਟ ਬੰਦਾ ਹੈਗਾ, ਪੂਰੇ ਨਾਇਕੀ ਨੂੰ ਕਿਹੜੇ ਕੱਪੜੇ ਪਾ ਕੇ ਆਇਆ ਹੈ ਨਾ, ਇੱਕ ਨੰਬਰ ਗੱਲਬਾਤ ਆ। ਆਹ ਸ਼ਰਮਾ ਰਿਹਾ ਹੈਗਾ, ਊਂ ਨਹੀਂ ਸ਼ਰਮਾਉਂਦਾ ਹੈਗਾ, ਅੱਜ ਸਾਹਮਣੇ ਸ਼ਰਾਰੇ, ਕੋਈ ਨੂੰ ਪਤਾ ਵੀ ਇਹਨੇ ਯੂਟਿਊਬ 'ਤੇ ਆਉਣਾ ਹੈਗਾ। ਮੂੰਹ ਲੁਕੋ ਰਿਹਾ, ਦੇਖੋ ਆਹ ਟ੍ਰੈਂਡ ਹੈ ਇੱਧਰ, ਆਹ ਪੀੜੀਆਂ ਪੈਂਟਾਂ ਪਾਉਣ ਦਾ ਟ੍ਰੈਂਡ ਹੈ। ਲੋ ਜੀ, ਆਪਾਂ ਵਾਪਸ ਪਹੁੰਚ ਚੁੱਕੇ ਹਾਂ ਸਰਾਏ ਰੋਹਿਲਾ ਰੇਲਵੇ ਸਟੇਸ਼ਨ ਪਲੇਟਫਾਰਮ ਨੰਬਰ 4 ਤੋਂ ਜਿਹੜੀ ਆਪਣੀ ਟ੍ਰੇਨ ਜਾਣੀ ਹੈ ਰਾਜ ਹਮਸਫ਼ਰ, ਇਹ ਨਾਲ ਮੇਰੇ ਅਕਸ਼ੇ ਮੇਰਾ ਮਿੱਤਰ, ਥੋੜ੍ਹਾ ਸ਼ਰਮਾਉਂਦਾ ਹੈਗਾ, ਹੁਣ ਵਾਪਿਸ ਉੱਧਰ ਨੂੰ ਵੱਗ ਗਿਆ। ਅਤੇ ਬਹੁਤ ਹੀ ਸੋਹਣੀ ਅਤੇ ਖੂਬਸੂਰਤ ਟ੍ਰੇਨ ਲੱਗ ਰਹੀ ਹੈ ਮੈਨੂੰ ਇਹ, ਬਾਕੀ ਆਪਾਂ ਇਹਦਾ ਸਫ਼ਰ ਕਰਕੇ ਆਪਾਂ ਨੂੰ ਪਤਾ ਲੱਗੂਗਾ। ਅਤੇ ਇਸ ਵਾਰ ਜਿਹੜੀ ਆਪਾਂ ਨੂੰ ਸੀਟ ਮਿਲ ਗਈ ਹੈ, ਸੀਟ ਜਿਹੜੀ ਸਾਈਡ ਲੋਅਰ ਹੈਗੀ, ਦੇਖਦੇ ਹਾਂ ਵੀ ਉਹਦਾ ਕੋਈ ਫਾਇਦਾ ਹੁੰਦਾ ਕਿ ਨਹੀਂ ਹੁੰਦਾ ਹੈਗਾ। ਲੱਗ ਤਾਂ ਹੀ ਰਿਹਾ ਵੀ ਬਹੁਤ ਹੀ ਵਧੀਆ ਦੇਖਣ ਤੋਂ ਬਾਹਰੀ ਲੁੱਕ ਹੈ ਟ੍ਰੇਨ ਦੀ, ਬਾਕੀ ਆਪਾਂ ਜਿਵੇਂ ਜਿਵੇਂ ਸਫ਼ਰ ਦਾ ਐਕਸਪੀਰੀਅੰਸ ਹੋਵਾਂਗਾ ਹੋਊਗਾ ਆਪਾਂ ਤੁਹਾਨੂੰ ਦੱਸਾਂਗੇ ਉਸ ਤਰੀਕੇ ਨਾਲ। ਅਤੇ ਹੁਣ ਸ਼ੁਰੂ ਕਰਦੇ ਹਾਂ ਆਪਾਂ ਬੀਲਵਾੜਾ ਤੱਕ ਦਾ ਜਿਹੜਾ ਸਫ਼ਰ ਆਪਣਾ। ਇਹ ਕੁਛ ਟ੍ਰੇਨ ਦੇ ਅੰਦਰ ਦਾ ਨਜ਼ਾਰਾ ਵੀ ਦੇਖ ਸਕਦੇ ਹੋ। ਹਾਂ ਆਪਣੀ ਸੀਟ ਹੈ, ਬੈਟਰ ਹੈ ਪਹਿਲਾਂ ਨਾਲੋਂ। ਜਿਹੜੀ ਟ੍ਰੇਨ 'ਚ ਆਪਾਂ ਇਸ ਟਾਈਮ ਬੈਠੇ ਹਾਂ, ਇਹਦਾ ਨਾਮ ਹੈਗਾ ਰਾਜ ਹਮ ਸਫ਼ਰ। ਇਹਨੇ ਅੱਗੇ ਉਦੈਪੁਰ ਤੱਕ ਜਾਣਾ, ਅਤੇ ਜਿਹੜੀ ਆਪਣੀ ਡੈਸਟੀਨੇਸ਼ਨ ਹੈ ਰਾਸਤੇ 'ਚ ਬਿਲਵਾੜਾ ਹੋਊਗੀ, ਅਤੇ ਕੁਛ ਕੁ ਟਾਈਮ ਤੱਕ ਜਿਹੜੀ ਟ੍ਰੇਨ ਚੱਲ ਪੈਣੀ ਹੈ। ਜੇ ਆਪਾਂ ਕੰਪੈਰੀਜ਼ਨ ਕਰਦੇ ਹਾਂ ਪੁਰਾਣੀ ਟ੍ਰੇਨ ਨਾਲ, ਤਾਂ ਉਹਦੇ ਵਿੱਚੋਂ ਇਹ ਟੋਟਲੀ ਮਤਲਬ ਜਿਹੜੀ ਪੁਰਾਣੀ ਟ੍ਰੇਨ ਆ ਉਹਨੂੰ ਆਪਾਂ 0 ਨੰਬਰ ਦਿੰਦੇ ਹਾਂ। ਇਹ ਟ੍ਰੇਨ ਹੈ ਜਿਹੜੀ ਬਹੁਤ ਹੀ ਗੁੱਡ ਕੁਆਲਿਟੀ ਦੀ ਹੈ, ਮਤਲਬ ਸੀਟਾਂ ਐਵਰੀਥਿੰਗ ਫਿੱਟ ਐਂਡ ਫਾਈਨ ਆ। ਅਤੇ ਜਿਹੜੀ ਸਭ ਤੋਂ ਮੇਨ ਗੱਲ ਹੈ, ਆਪਾਂ ਨੂੰ ਆਪਣੀ ਜਿਹੜੀ ਸਾਈਡ ਲੋਅਰ ਸੀਟ ਉਹ ਇੱਥੇ ਮਿਲ ਚੁੱਕੀ ਆ, ਅਤੇ ਸਾਹਮਣੇ ਉਹ ਕੰਬਲ ਪਿਆ ਹੈਗਾ, ਤਕੀ ਆਪਾਂ ਨੂੰ ਮਿਲ ਚੁੱਕੇ ਨੇਗੇ। ਕੁਛ ਕੁ ਟਾਈਮ ਤੱਕ ਜਿਹੜੀ ਟ੍ਰੇਨ ਚੱਲ ਪੈਣੀ ਹੈ। ਲਓ ਜੀ, ਆਪਾਂ ਦਿੱਲੀ ਸਰਾਏ ਰੋਹਿਲਾ ਰੇਲਵੇ ਸਟੇਸ਼ਨ ਤੋਂ ਚੱਲ ਪਏ ਹਾਂਗੇ। ਟ੍ਰੇਨ ਕਾਫੀ ਸ਼ਾਨਦਾਰ ਹੈ, ਅਤੇ ਸਪੀਡ ਵੀ ਇਹਦੀ ਬਹੁਤ ਵਧੀਆ ਹੈਗੀ, ਅਤੇ ਪੂਰੀ ਕੰਫਰਟੇਬਲ ਸੀਟਾਂ ਨਹੀਂ ਆ। ਜਿਹੜਾ ਸਫ਼ਰ ਰਹਿਣ ਵਾਲਾ ਆਪਣਾ ਤਕਰੀਬਨ 8-9 ਘੰਟੇ ਦਾ ਹੋਊਗਾ, ਆਪਾਂ ਬੀਲਵਾੜਾ ਤੱਕ ਦਾ ਸਫ਼ਰ ਕਰਦੇ ਹਾਂਗੇ। ਖਾਣਾ ਆ ਚੁੱਕਿਆ ਰਿੰਗਸ ਜੰਕਸ਼ਨ 'ਤੇ, ਆਪਾਂ ਨੂੰ ਜਿਹੜਾ ਖਾਣਾ ਮਿਲਿਆ ਹੈਗਾ ਲਗਭਗ 1.5 ਘੰਟਾ ਪਹਿਲਾਂ, ਇਹ ਆਪਾਂ ਨੂੰ ਪਿੱਛੇ ਔਡਰ ਲੈ ਗਏ ਸੀਗੇ IRTC ਦੀ। ਇਹ ਬਹੁਤ ਹੀ ਵਧੀਆ ਸਰਵਿਸ ਹੈਗੀ, ਇਹ 'ਚ ਆਪਾਂ ਨੂੰ ਦੇਖੋ ਦਾਲ ਮਿਲੀ ਹੈਗੀ, ਮਿਕਸ ਵੈੱਜ ਮਿਲੀ ਹੈ, ਅਤੇ ਕਿਹੜੀ ਸਬਜ਼ੀ ਹੈ ਦੇਖ ਲੈਂਦੇ ਆਪਾਂ, ਪਨੀਰ ਹੈ ਅਤੇ ਚਾਵਲ ਹੈ ਨਾਲ ਇੱਕਲ ਹੈ, ਅਤੇ ਆਪਾਂ ਕੁਛ ਐਕਸਟਰਾ ਰੋਟੀਆਂ ਲੈ ਲਈਆਂ ਕਿਉਂਕਿ ਮੈਂ ਕਾਫੀ ਟਾਈਮ 'ਤੇ ਰੋਟੀ ਖਾਧੀ ਨੇਗੀ ਸਵੇਰ ਦੀ, ਅਤੇ ਹੁਣ ਆਪਾਂ ਟੇਸਟ ਕਰਾਂਗੇ ਅਤੇ ਫਿਰ ਤੁਹਾਨੂੰ ਦੁਬਾਰਾ ਦੱਸਦੇ ਹਾਂ ਵੀ ਇਹਦਾ ਕਿੰਨਾ ਟੇਸਟ ਹੈਗਾ। ਰਾਤ ਦੇ 10:30 ਵੱਜ ਚੁੱਕੇ ਨੇ, ਅਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਅਜਮੇਰ ਦੇ ਸਟੇਸ਼ਨ 'ਤੇ। ਜਿਹੜਾ ਅਜਮੇਰ ਸ਼ਹਿਰ ਹੈ, ਇੱਥੇ ਜਿਹੜਾ ਮੌਸਮ ਹੈ ਕੁਛ ਠੰਡਾ ਹੈਗਾ, ਕਿਉਂਕਿ ਇਹ ਪਹਾੜੀ ਏਰੀਆ ਆ ਜਾਂਦਾ, ਥੋੜ੍ਹੀ ਪਹਾੜੀ ਦੀ ਨੋਕ 'ਤੇ ਬਣਿਆ ਹੋਇਆ ਸ਼ਹਿਰ ਹੈ ਇਹ, ਤਾਂ ਕਰਕੇ ਇੱਥੇ ਠੰਡੀ ਹਵਾ ਚੱਲ ਰਹੀ ਹੈਗੀ, ਮੌਸਮ ਕਾਫੀ ਠੰਡਾ ਹੈਗਾ। ਆਪਾਂ ਇਸ ਟਾਈਮ ਖੜੇ ਹਾਂਗੇ ਅਜਮੇਰ ਜੰਕਸ਼ਨ, ਜਿਹੜਾ ਕਿ ਖਵਾਜਾ ਗਰੀਬ ਨਵਾਜ਼ ਚਿਸ਼ਤੀ ਦੇ ਕਰਕੇ ਫੇਮਸ ਹੈ, ਇੱਥੇ ਕਾਫੀ ਮੰਨਤ ਹੈਗੀ ਉਹਨਾਂ ਦੀ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਬੀਲਵਾੜਾ। ਇੱਥੇ ਕਾਫੀ ਜ਼ਿਆਦਾ ਮੀਂਹ ਪੈ ਰਿਹਾ ਹੈਗਾ, ਅਨਐਕਸਪੈਕਟਿਡ, ਜਿਵੇਂ ਕਿ ਆਪਾਂ ਸੋਚਿਆ ਨਹੀਂ ਸੀ ਕਾਫੀ ਜ਼ਿਆਦਾ ਇੱਥੇ ਵੈਦਰ ਠੀਕ ਹੋਊਗਾ, ਪਰ ਇੱਥੇ ਕਾਫੀ ਜ਼ਿਆਦਾ ਮੀਂਹ ਪੈ ਰਿਹਾ, ਲਗਾਤਾਰ ਪਿੱਛੇ ਅਜਮੇਰ ਤੋਂ ਹੀ ਮੀਂਹ ਪੈਂਦਾ ਆ ਰਿਹਾ ਹੈਗਾ, ਅਤੇ ਹੁਣੇ ਹੁਣੇ ਆਪਾਂ ਬੀਲਵਾੜਾ ਪਹੁੰਚਾਂਗੇ, ਅਤੇ ਇੱਥੇ ਵੀ ਮੀਂਹ ਕਾਫੀ ਜ਼ਿਆਦਾ ਆ, ਅਤੇ ਹੁਣ ਆਪਾਂ ਜਾਂਦੇ ਹਾਂ ਕੋਈ ਹੋਟਲ ਵਗੈਰਾ ਦੇਖਦੇ ਹਾਂ, ਅਤੇ ਅੱਗੇ ਜਾ ਕੇ ਆਪਾਂ ਤੁਹਾਨੂੰ ਦੱਸਦੇ ਹਾਂ ਫਿਰ। ਇਹ ਬੀਲਵਾੜਾ ਸਟੇਸ਼ਨ ਦੇ ਬਾਹਰ ਦੇ ਕੁਝ ਦ੍ਰਿਸ਼ ਨੇ, ਮੀਂਹ ਕਾਫੀ ਜ਼ਿਆਦਾ ਪਿਆ ਇੱਥੇ, ਤਾਂ ਜਿਹੜਾ ਮਾਹੌਲ ਹੈ ਕਾਫੀ ਠੰਡ ਵਾਲਾ ਬਣਿਆ ਹੋਇਆ ਪੂਰਾ, ਅਤੇ ਆਪਾਂ ਹੁਣ ਕੋਈ ਲੱਭਦੇ ਹਾਂਗੇ ਹੋਟਲ ਇੱਥੇ ਨੇੜੇ ਤੇੜੇ ਸਟੇਅ ਵਾਸਤੇ ਰਾਤ ਨੂੰ। ਲਓ ਜੀ, ਆਪਾਂ ਹੁਣ ਪਹੁੰਚ ਚੁੱਕੇ ਹਾਂ ਆਪਣੇ ਰੂਮ ਦੇ ਵਿੱਚ,
ਭੀਲਵਾੜਾ ਦੇ ਵਿੱਚ ਕਾਫੀ ਜ਼ਿਆਦਾ ਬਾਰਿਸ਼ ਹੋ ਰਹੀ ਹੈਗੀ ਇਸ ਟਾਈਮ, ਅਤੇ ਆਪਾਂ ਹੁਣੇ ਰੇਲਵੇ ਸਟੇਸ਼ਨ ਤੋਂ ਆਏ ਹਾਂਗੇ ਅਤੇ ਰੂਮ ਆਪਾਂ ਲੈ ਲਿਆ। ਇਹ ਆਪਣਾ ਕੁਝ ਰੂਮ ਦਾ ਝੱਕ ਹੈ, ਮੋਟਾ ਮੋਟਾ ਤੁਸੀਂ ਦੇਖ ਸਕਦੇ ਹੋਗੇ, ਖੁੱਲ੍ਹਾ ਡੁੱਲਾ ਜਿਹੜਾ ਬੈਡਰੂਮ ਆ। ਇੱਧਰ ਆਪਣਾ ਸਮਾਨ ਪਿਆ, ਵਧੀਆ ਬਾਥਰੂਮ। ਠੀਕ ਹੈ ਜੀ, ਅੱਜ ਦਾ ਇਹ ਆਪਣਾ ਸਫ਼ਰ ਸੀਗਾ ਭੀਲਵਾੜਾ ਤੱਕ ਦਾ, ਜਿਹਦੇ ਵਿੱਚ ਆਪਾਂ ਦੋ ਟ੍ਰੇਨਾਂ ਬਦਲੀਆਂ ਨੇਗੀਆਂ, ਅਤੇ ਤਕਰੀਬਨ ਆਪਣਾ ਜਿਹੜਾ ਸਫ਼ਰ ਸੀਗਾ 8 ਘੰਟੇ ਦਾ ਇਹ ਸੀਗਾ, ਦਿੱਲੀ ਤੋਂ ਲੈ ਕੇ ਭੀਲਵਾੜਾ ਤੱਕ। ਉਦੋਂ ਪਹਿਲਾਂ ਜਿਹੜਾ ਸਫ਼ਰ ਸੀ ਆਪਣਾ 4.5 ਘੰਟੇ ਦਾ ਸੀਗਾ, ਜਿਹਦੇ ਵਿੱਚ ਆਪਾਂ ਨੂੰ 5 ਘੰਟੇ ਵਿੱਚ ਵੇਟਿੰਗ ਕਰਨਾ ਪੈ ਗਿਆ। ਲਗਭਗ ਆਪਣਾ ਜਿਹੜਾ ਸਫ਼ਰ ਹੈ 17-18 ਘੰਟੇ ਦਾ ਸੀਗਾ, ਅਤੇ ਕਾਫ਼ੀ ਥਕਾਨ ਭਰਿਆ ਜਿਹੜਾ ਸਫ਼ਰ ਸੀਗਾ। ਉਮੀਦ ਕਰਦੇ ਹਾਂ ਵੀ ਤੁਹਾਨੂੰ ਜਿਹੜਾ ਆਪਣੀ ਇਹ ਸਾਰੀ ਵੀਡੀਓ ਵਧੀਆ ਲੱਗੀ ਹੋਣੀ, ਜੇ ਵਧੀਆ ਲੱਗੀ ਹੋਈ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ। ਆਉਣ ਵਾਲੀਆਂ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਰਾਜਸਥਾਨ ਦੇ ਕਾਫੀ ਰੰਗ ਦਿਖਾਵਾਂਗੇ, ਅਤੇ ਇੱਕ ਆਪਾਂ ਤੁਹਾਨੂੰ ਵਿਸ਼ੇਸ਼ ਜਿਹੜੀ ਰਾਜਸਥਾਨ ਦੇ ਵਿੱਚ ਆਪਣਾ ਮਿੱਤਰ ਹੈਗਾ ਉਹਨਾਂ ਦਾ ਪਿੰਡ ਲੈ ਕੇ ਜਾਵਾਂਗੇ, ਅਤੇ ਜਿੱਥੇ ਇੱਕ ਵਿਆਹ ਦਾ ਪ੍ਰੋਗਰਾਮ ਹੈ ਉਹ ਦਿਖਾਵਾਂਗੇ। ਤਾਂ ਕਿਰਪਾ ਕਰਕੇ ਆਪਾਂ ਤੁਹਾਨੂੰ ਬੇਨਤੀ ਕਰਦੇ ਹਾਂਗੇ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਜ਼ਰੂਰ ਕਰਦਿਆ ਕਰੋ, ਕਮੈਂਟ ਕਰਕੇ ਵੀ ਦੱਸਿਆ ਕਰੋ ਵੀ ਤੁਹਾਨੂੰ ਆਪਣੀ ਵੀਡੀਓ ਕਿੱਦਾਂ ਦੀ ਲੱਗਦੀਆਂ ਨੇ, ਅਤੇ ਤੁਸੀਂ ਹੋਰ ਕੀ ਕੰਟੈਂਟ ਦੇਖਣਾ ਚਾਹੁੰਦੇ ਹੋ, ਆਪਾਂ ਉਹ ਵੀ ਤੁਹਾਡੇ ਵਿਚਕਾਰ ਲੈ ਕੇ ਆਵਾਂਗੇ। ਲਗਭਗ ਆਉਣ ਵਾਲੇ 5-7 ਦਿਨਾਂ ਦੇ ਵਿੱਚ ਤੁਹਾਨੂੰ ਆਪਾਂ ਰਾਜਸਥਾਨ ਦੀਆਂ ਕਾਫੀ ਅਲੱਗ ਅਲੱਗ ਥਾਵਾਂ ਦੇ ਵਿੱਚ ਜਿਹੜੇ ਬਲੌਗਸ ਲੈ ਕੇ ਆਵਾਂਗੇ, ਅਤੇ ਇੱਦਾਂ ਹੀ ਤੁਸੀਂ ਸਾਡੇ ਨਾਲ ਜੁੜੇ ਰਹੋ। ਧੰਨਵਾਦ।